రాజమిరిలో 4 బజే చెక్ కీతగా కంప్లీమెంట్ రస్తే పత్ర ਉਹਦੇ ਵਿੱਚ ਇੱਕ ਕਲਰਕ ਇੱਕ ਈਓ ਇੱਕ ਜੇਈ ਇਹਨਾਂ ਕੋਲ ਐਡੀਸ਼ਨਲ ਚਾਰਜ ਹੈ ਇਹ 1100 ਰੁਪਏ ਤੇ ਸਾਰੇ ਕੋਲ ਐਡੀਸ਼ਨਲ ਚਾਰਜ ਹਾਂ ਤਿੰਨਾਂ ਕੋਲ ਐਡੀਸ਼ਨਲ ਚਾਰਜ ਹੈ ਇੱਕ ਕਦੋਂ ਸਰ ਗੈਰ ਹਾਜ਼ਰ ਕਰਦੇ ਜਿਹੜਾ ਹੁਣ ਗੈਰ ਹਾਜ਼ਰ ਦਾ ਜਿਹੜਾ ਹਾਈ ਰਜਿਸਟਰ ਹੈ ਜਿਹੜਾ ਮੁੰਡੇ ਕੋਲ ਹਾਈ ਰਜਿਸਟਰ ਹੈਗਾ ਉਹ ਵੀ ਅੱਜ ਹੈ ਨਹੀਂ ਅਤੇ ਹਾਈ ਰਜਿਸਟਰ ਉਹਦੀ ਅਲਮਾਰੀ ਦੇ ਵਿੱਚ ਹੈ ਜਿਸ ਕਰਕੇ ਪਤਾ ਨਹੀਂ ਲੱਗ ਸਕਿਆ ਵੀ ਤੁਹਾਡੇ ਗੈਰ ਹਾਜ਼ਰ ਲਾਸਟ ਟਾਈਮ ਕਦੋਂ ਕਲਰਕ ਇੱਥੇ ਆਇਆ ਸੀ ਮੰਗਲਵਾਰ ਨੂੰ ਮੈਨੂੰ ਦੱਸਿਆ ਗਿਆ ਮੰਗਲਵਾਰ ਨੂੰ ਪਿਛਲੇ ਮੰਗਲਵਾਰ ਪਰਸੋਂ ਮਤਲਬ ਆਇਆ ਸੀਗਾ ਉਸ ਤੋਂ ਬਾਅਦ ਅਗਲੀ ਕੀ ਕਾਰਵਾਈ ਹੈ ਜੇ ਪਾ ਰਹੇ ਇਹ ਮੈਂ ਡੀ ਸਾਹਿਬ 'ਤੇ ਪੇਸ਼ ਕਰੂੰਗਾ ਜਿਹੜੀ ਰਿਪੋਰਟ ਆਪਣੀ ਅਤੇ ਉਹ ਜੋ ਫੈਸਲਾ ਕਰਨਗੇ ਸਰਕਾਰ ਤੁਸੀਂ ਚੈਕਿੰਗ ਕਿਵੇਂ ਕੀਤੀ ਸਰ ਮਤਲਬ ਕੋਈ ਮੇਰੇ ਕੋਲ ਸੂਚਨਾ ਮਿਲੀ ਸੀਗੀ ਵੀ ਸਾਰਾ ਸਟਾਫ ਗੈਰ ਹਾਜ਼ਰ ਆ ਬੁਰੂ ਰੱਖਦਾ ਇਸ ਲਈ ਮੈਂ ਇਹ ਰੇਡ ਮਾਰੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਉਹ ਡੀ ਸੀ ਸਾਹਿਬ 'ਤੇ ਨਿਰਭਰ ਕਰਦਾ ਕਿਉਂਕਿ ਡੀ ਸਾਹਿਬ ਦੇ ਚੇਅਰਮੈਨ ਵੀ ਨੇ ਠੀਕ ਹੈ ਮੈਂ ਰਿਪੋਰਟ ਪੇਸ਼ ਕਰਾਂਗਾ ਜਿਸ ਤਰ੍ਹਾਂ ਦੀ ਉਹ ਆਰਡਰ ਕਰਨਗੇ ਉਸ ਤਰ੍ਹਾਂ ਮੁਤਾਬਕ ਕਰਾਂਗੇ ਰਿਪੋਰਟ 'ਚ ਕੀ ਪੇਸ਼ ਕਰੋਗੇ ਇਹੀ ਜੋ ਮੈਂ ਚੈੱਕ ਕੀਤਾ ਕਿਹੜੇ ਕਿਹੜੇ ਬੰਦੇ ਗੈਰ ਹਾਜ਼ਰ ਨੇ ਕਿਹੜੇ ਹਾਜ਼ਰ ਨੇ ਕੰਟਰੈਕਟ ਬੇਸ 'ਤੇ ਹੀ ਇੰਪਰੂਵਮੈਂਟ ਟਰੱਸਟ ਜਾ ਰਿਹਾ ਇੱਥੇ ਪਰਮਾਨੈਂਟ ਨਾ ਹੋਣ ਕਾਰਨ ਕਸਟਮਰਾਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ ਇਹਦੇ ਹੱਲ ਬਾਰੇ ਕੀ ਇਹਦੇ ਬਾਰੇ ਮੈਂ ਰਿਪੋਰਟ 'ਚ ਦੱਸ ਦੇਵਾਂਗਾ ਪਰਮਾਨੈਂਟ ਚਾਰਜ ਕਿਸੇ ਕੋਲ ਵੀ ਨਹੀਂ ਇੱਥੇ ਉਹਦੇ ਬਾਰੇ ਅਸੀਂ ਰਿਪੋਰਟ ਡੀ ਸਾਹਿਬ ਨੂੰ ਪੇਸ਼ ਕਰ ਦੇਵਾਂਗੇ ਬਾਕੀ ਫੈਸਲਾ ਡੀ ਸਾਹਿਬ ਕਰਨਗੇ ਇਹ ਸਾਹਿਬ ਕੌਣ ਹੈ